पंजाबियो एक बार फिर स्वागत है तुहाडे सब दा अपने प्रोग्राम जिस करदे हां सी खट्टियां मीठियां गल्लां अते जिस दा नाम है जी दिल दियां गल्लां। अज असीं बैठे हां कैफे ब्रू एंड ब्रंच वेन्यू पार्टनर वी आर पंजाब। ते जिवें कि तुसीं जानदे हो दिल दियां गल्लां च असीं तुहानूं मिलवाने हां एक अजिहे फनकार नाल जिहड़े कि पंजाबी मां बोली दी सेवा करदे आ रहे हैं। ते अजिही परसनैलिटी अज मेरे नाल मौजूद है। जी हाँ, मैं गल कर रही हां विकास सेठी, ऑनर ऑफ VS Records। सत श्री अकाल सर। सत श्री अकाल मैम। सत श्री अकाल जी सारे देसी चैनल देखते सारे जिन्हें ही स्रोतों मेरे वालों प्यार भरी सत श्री अकाल जी। ओके सर, जिस जे असी गल करते हाँ VS Records बारे। हाँ जी। तो सर एक कंपनी नूं एस्टैबलिश होए किन्ने साल हो गए ने, किस तरह एस्टैबलिश हुई है जी? एस्टैबलिश होए नूं तां हले स्ट्रगल चल रहा है, एस्टैबलिश होवांगे हले, क्योंकि VS Records की जिहड़ी दौड़ है वह हले चल रही है, शुरू नहीं हुई। जो शुरू होगी फिर थोड़े नाल इत्थे पहुँचांगे, थोड़ा दसांगे भी हुण असीं एस्टैबलिश है। हले असीं स्ट्रगल कर रहे, मेहनत कर रहे, परमात्मा का नाम लेके शुरू की थी, बहुत वधिया जा रहा, सच्चे पातशाह की बहुत मेहर है, बाकी थोड़ियां दुआवां है। बिल्कुल जी। सर अगर असीं गल करते हाँ VS Records दा, तुसीं म्यूजिक लैवल स्टार्ट कीता ना, अगर पिछोकड़ की गल की जाए बैकग्राउंड की, फैमिली बैकग्राउंड की, अपना फैमिली दे विच कोई इस तरह का परसन सीगा या तुहाडा कोई म्यूजिक नाल कनैक्शन रहा है? बिल्कुल जी, बिल्कुल रहा है। एक्चुअली मेरे फादर साहब नूं बहुत शौक हुंदा सीगा पंजाबी गाने का सुनन दा, एक्चुअली वो लिसनर ने। तो उस तो बाद जदों मेरा टाइम आया उन्होंने मैनू भंगड़े दी क्लासां, मैं काफ़ी अपने स्कूल टाइम कॉलेज टाइम भंगड़ा पाँदा रहा। तो कनैक्शन उदों दा जुड़िया जुड़िया, गाउण दा भी शौक सीगा बट नहीं पूरा कर पाए, शायद उस परमात्मा नूं मंजूर नहीं सी। फिर हौली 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 टाइम निकलदा निकलदा गया, फिर यारा दोस्तों ने भरावान ने बैठ के सोचा यार जनून तो हैगा पूरा किमें करिए, फिर VS Records थोड़े सामने है, कोशिश की सी सिर्फ शौक लई ते अज प्रोफेशन भी बन गया। ते सर जिवें तुसीं दस्या भंगड़े दीआं क्लासिस लगाउंदे सी, ते यारा दोस्तों ने मतलब भंगड़े च सपोर्ट की बहुत ज़्यादा, ते उस तो बाद तुसीं कुछ इस तरह उन्होंने नहीं कॉन्सैप्ट सोचा कि मैं आप भी इस फील्ड च आ जा, सिंगिंग च आ जा, भंगड़े च भी आ जा, बहुत सारे इदां दे कॉन्सैप्ट लेके बन जांदे ने? मैनूं जस्ट मैं जस्ट फॉर शौक सीगा, मैनूं मैं सिर्फ अपने शौक लई स्कूल टाइम या कॉलेज टाइम करदा रहा, अदरवाइज तो प्रोफेसनली बिल्कुल भी नहीं सीगा। पर एको कीड़ा होंदा ना जिहड़ा दिमाग च फस जांदा कि यार ये फील्ड है, क्योंकि प्यार बहुत मिलता सीगा दोस्तों का, फैमिली का, होर भी स्कूल च भी कॉलेज च भी सारे कहिंदे यार भाजी की घेंट करदे हो अगे आओ, तो करते रहे। हुण चलो टाइम के मुताबिक नहीं वो सिस्टम अगे आया, बट एक लैवल शुरू किया है, सानू मौका नहीं मिलिया, आपां जिहड़े आर्टिस्ट ने उन्हां नूं मौका दे सकीए ते उन्हां नूं अगे ले आईए, जिन्नी हो सके उन्हां दी हैल्प कर सकीए। VS Records ने अज तक ब्रांड्स नाल बड़ा घट काम किया, जिन्हें जेन्युइन आर्टिस्ट ने बहुत सुरीले फनकार ने ते या जिन्हां नूं कदे मौका नहीं मिलिया उन्हां नूं अगे लैके आउण दी कोशिश कर रहे हैं, बाकी असीं इन्ने जोगे तां है नहीं जिन्ना कि कर सकते हैं, सिर्फ एज ए एक वैलविशर काम कर रहे हैं, भी किसी की सपोर्ट हो जाए साडे लई इन्ने ही बहुत है। सर जिदा कि तुसीं दस्सिया कि तुसीं सपोर्ट कर रहे हो न्यू आर्टिस्ट नूं, ते इस तरह का किहड़ा पहला आर्टिस्ट रहा है जिन्हों VS Records ने प्रजेंट किया सी? हाँ जी हाँ जी, ये 2016 च साडा एक गाना आया सीगा अनकंडीशनल लव स्टोरी, जिसका म्यूजिक गैक स्टूडियोज़ ने किया सीगा, गगन बहुत अच्छा दोस्त है मेरा, तो जिहड़ा सिंगर सीगा हीरा, लाइक तुसी सुनंदा शर्मा की पोस्ट चैक कर लियो, जिन्होंने उन्होंने सिखाया सुनंदा शर्मा नूं हीरा, तो मैं उन्हें लॉन्च किया सीगा भरा अपना, तो एक गाने तो बाद मेरे भी वो सिंगिंग दी लहर तो बाहर निकल के एज ए टीचर बहुत अच्छा वह काम चल रहा, मेरे वालों साड़ी टीम वालों बेस्ट विशेज है, तो बहुत अच्छा फनकार सी, उहदा पहला गाना असीं कीता सीगा अनकंडीशनल लव स्टोरी, बहुत सोहना गाना गया सी, ते यूट्यूब ते हैगा तुसीं चैक कर सकदे। सर अगर असीं गल करदे हाँ कि जिदा फेमस जिहड़े सिंगर्स है जो इस फील्ड च दिग्गज रह चुके ने, VS Records ने इदां दे किहड़े सिंगर्स नूं प्रेजेंट कीता है जिहड़े कि सक्सेसफुल होए ने? बिल्कुल जी बिल्कुल, वैसे तो सारी पंजाबी इंडस्ट्री सक्सेसफुल है, आपां वी सक्सेसफुल हो गए इत्थे बैठे हाँ, तो मेरे लिए सारे ही दिग्गज ने जी, कलाकार एक इहो जिहा वर्ड है मैनूं लगदा इहदा इहनूं कोई पूरा कर सकदा, तो बहुत वड्डे वड्डे फनकार है, काफ़ी अच्छे अच्छे आर्टिस्टां नाल काम करन दा मौका मिलिया, फिरोज़ भाई नाल, सज्जनदीप नाल, दिलप्रीत ढिल्लो, लेटेस्ट साडा ट्रैक चली जांदा बाणी संधू दा सरपंची, तो बहुत इहो जिहे आर्टिस्ट ने जे नाम लैण लग गया तां शायद अपने कोल टाइम घट पै जूगा,
ਅਤੇ ਮੋਸਟਲੀ ਜਿੰਨੇ ਪੰਜਾਬੀ ਇੰਡਸਟਰੀ 'ਚ ਵਧੀਆ ਅਤੇ ਵੱਡੇ ਆਰਟਿਸਟ ਨੇ ਰਿਸਪੈਕਟਡ ਨੇ ਸਭ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਬਹੁਤ ਖੁਸ਼ੀ ਹੈ ਭਾਗਾਂ ਵਾਲਾ ਸਮਝਦਾ ਮੈਂ ਕਿ ਬੜੀ ਘੱਟ ਉਮਰ 'ਚ ਉਹਨਾਂ ਦੇ ਨਾਲ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਵੀ ਹੈ ਅਤੇ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਅੱਛਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਤੁਸੀਂ ਨਿਊ ਆਰਟਿਸਟ ਨੂੰ ਪ੍ਰਮੋਟ ਕਰਦੇ ਹੋ, ਉਹਨਾਂ ਨੂੰ ਅੱਛਾ ਪਲੇਟਫਾਰਮ ਦਿੰਦੇ ਹੋ, ਅਤੇ ਇਹ ਚੀਜ਼ਾਂ ਨੂੰ ਤੁਸੀਂ ਜਦੋਂ ਇੱਕ ਅੱਛੇ ਆਰਟਿਸਟ ਦੀ ਚੋਣ ਕਰਦੇ ਹੋ ਕਿਹੜੇ ਗੁਣ ਉਹਨਾਂ 'ਚ ਦੇਖਦੇ ਹੋ? ਗੁਣ ਮੈਂ ਤਾਂ ਨਹੀਂ ਜੀ ਚੈੱਕ ਕਰ ਸਕਦਾ ਕਿਉਂਕਿ ਮੈਂ ਤਾਂ ਆਪ ਕੁਛ ਨਹੀਂ ਆਉਂਦਾ, ਅਤੇ ਬਟ ਇਹ ਹੈ ਵੀ ਕਿ ਸਾਡੀ ਇੱਕ ਟੀਮ ਹੈ, ਰਮਨੀਕ ਸਿੱਧੂ ਮੇਰਾ ਛੋਟਾ ਭਰਾ, ਹਰਦੀਪ ਭਾਅ ਜੀ ਨੇ, ਬੌਬੀ ਭਾਅ ਜੀ ਨੇ, ਮੇਰਾ ਬ੍ਰਦਰ ਅਮਿਤ ਸੇਠੀ, ਅਸੀਂ ਸਾਰੇ ਬੈਠ ਕੇ ਇੱਕ ਪ੍ਰੋਜੈਕਟ ਨੂੰ ਦੇਖਦੇ ਹਾਂ ਵੀ ਹਾਂ ਯਾਰ ਇਹ ਵਧੀਆ ਲੱਗਦਾ ਹੈ, ਅਤੇ ਜੇ ਸਾਨੂੰ ਲੱਗਦਾ ਵੀ ਯਾਰ ਹਾਂ ਇਹ ਕਈ ਵਾਰ ਆਰਟਿਸਟ ਨਾਲ ਸਾਰਾ ਕੁਛ ਰੈਡੀ ਕਰ ਲੈਂਦਾ ਹੈ ਅਤੇ ਉਹਨਾਂ ਕੋਲ ਅੱਗੇ ਆਉਣ ਲਈ ਪੈਸੇ ਨਹੀਂ ਹੁੰਦੇ, ਅਤੇ ਜੇ ਸਾਨੂੰ ਲੱਗਦਾ ਵੀ ਯਾਰ ਅਸੀਂ ਇਹਦੇ ਲਈ ਕੁਛ ਕਰ ਸਕਦੇ ਹਾਂ ਤਾਂ ਅਸੀਂ ਉਹਨਾਂ ਕੁ ਜ਼ਰੂਰ ਕਰਦੇ ਹਾਂ, ਅਤੇ ਕਦੀ ਇਹ ਨਹੀਂ ਸੋਚਿਆ ਵੀ ਸਾਨੂੰ ਕਿਸੇ ਚੀਜ਼ ਦੀ ਲਾਲਚ ਹੈ, ਅਸੀਂ ਉਹਨੂੰ ਨਾ ਕਦੀ ਜ਼ਿੰਦਗੀ 'ਚ ਅਸੀਂ ਉਹਨੂੰ ਇਹ ਕਿਹਾ ਵੀ ਅਸੀਂ ਤੇਰੇ ਸ਼ੋਜ਼ ਬੌਂਡ ਕਰਨੇ ਆ ਜਾਂ ਤੈਨੂੰ ਬੌਂਡ ਕਰਨਾ, ਇੱਦਾਂ ਦਾ ਕੁਛ ਨਹੀਂ, ਜਿੰਨੇ ਜੋਗੇ ਹੈਗੇ ਹਾਂ ਜੋ ਅਸੀਂ ਕਰ ਸਕਦੇ ਉਹਨਾਂ ਲਈ ਕਰਦੇ ਹਾਂ। ਬਹੁਤ ਅੱਛੀ ਗੱਲ ਹੈ ਜੀ। ਵਿਕਾਸ ਜੀ, ਅਗਰ ਗੱਲ ਕੀਤੀ ਜਾਏ ਜਿਵੇਂ ਤੁਸੀਂ ਦੱਸਿਆ ਕਿ ਅੱਛਾ ਪਲੇਟਫਾਰਮ ਤੁਸੀਂ ਦਿੰਦੇ ਹੋ ਅਤੇ ਆਰਟਿਸਟ ਨੂੰ ਅੱਗੇ ਲੈ ਕੇ ਆਉਂਦੇ ਹੋ, ਅਤੇ ਅਗਰ ਅਸੀਂ ਗੱਲ ਕਰਦੇ ਹਾਂ ਕਿ ਕੋਈ ਆਰਟਿਸਟ ਹੈ ਇਸ ਫੀਲਡ 'ਚ ਆਉਣਾ ਚਾਹ ਰਿਹਾ ਹੈ, ਤੁਸੀਂ ਉਹਨਾਂ ਨੂੰ ਮੈਸੇਜ ਕਿਆ ਦੇਣਾ ਚਾਹੋਗੇ ਕਿ ਕਿਸ ਤਰ੍ਹਾਂ ਉਹ ਅੱਗੇ ਵਧਣ? ਮੇਰੇ ਵੱਲੋਂ ਤਾਂ ਇੱਕ ਹੀ ਮੈਸੇਜ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਦੀ ਗਾਇਕੀ ਹੈ ਥੋੜ੍ਹਾ ਜਿਹਾ ਕਹਿੰਦੇ ਨਾ ਗੇਮ ਚੇਂਜ ਹੋ ਗਈ ਹੈ ਜੀ, ਇਲੈਕਟ੍ਰੋਨਿਕ ਹੋ ਗਈ ਹੈ ਸਾਰੀ ਮਾਰਕੀਟ, ਅਤੇ ਠੀਕ ਹੈ ਇਲੈਕਟ੍ਰੋਨਿਕ ਚੱਲ ਰਿਹਾ ਗੁੱਡ ਹੈ, ਬਟ ਥੋੜ੍ਹਾ ਜਿਹਾ ਮੈਂ ਤਾਂ ਇਹੀ ਕਹੂੰਗਾ, ਵੈਸੇ ਮੈਂ ਕਿਸੇ ਨੂੰ ਸਲਾਹ ਨਹੀਂ ਦੇ ਸਕਦਾ, ਬਸ ਮੇਰੇ ਮੁਤਾਬਕ ਇਹ ਹੈ ਕਿ ਥੋੜ੍ਹਾ ਜਿਹਾ ਸਿੱਖ ਕੇ ਆ ਜਾਓ ਅਤੇ ਜ਼ਿਆਦਾ ਵਧੀਆ, ਕਿਉਂਕਿ ਜਦੋਂ ਲਾਈਵ ਪਰਫੋਰਮ ਕਰਦੇ ਹਾਂ ਆਪਾਂ ਅਤੇ ਉਦੋਂ ਫਿਰ ਉਹ ਚੀਜ਼ ਨਹੀਂ ਆਉਂਦੀ, ਟੈਕਨੀਕਲ ਅੱਜ ਕੱਲ੍ਹ ਆਟੋ ਟਿਊਨਰ ਹੈ ਕੁਛ ਹੈ, ਮਿਊਜ਼ਿਕ ਡਾਇਰੈਕਟਰ ਬਹੁਤ ਕੁਛ ਕਰ ਸਕਦੇ ਨੇ, ਬਟ ਜਿਹੜਾ ਕਲਾਕਾਰ ਹੈ ਅਸਲੀ ਉਹ ਸਟੇਜ 'ਤੇ ਪਤਾ ਲੱਗਦਾ, ਅਤੇ ਮੇਰੇ ਖਿਆਲ 2-3 ਘੰਟੇ ਤਾਂ ਬਹੁਤ ਔਖੀ ਗੱਲ ਹੈ, ਜੇ ਘੰਟਾ ਕੀ ਗੱਲ ਹੋਈ ਬਹੁਤ ਅੱਜ ਦੀ ਡੇਟ 'ਚ, ਅਤੇ ਮੇਰੇ ਖਿਆਲ 'ਚ ਸਿੱਖਣਾ ਬਹੁਤ ਜ਼ਰੂਰੀ ਹੈ। ਓਕੇ ਵਿਕਾਸ ਜੀ, ਅਗਰ ਅਸੀਂ ਗੱਲ ਕਰਦੇ ਹਾਂ ਕਿ ਤੁਸੀਂ ਕੋਈ ਸੋਸ਼ਲ ਮੀਡੀਆ ਦੀ ਜਾਂ ਜੋ ਸਟ੍ਰੀਮਿੰਗ ਸਾਈਟਸ ਵਗੈਰਾ ਹੈ, ਅਤੇ ਉਹ ਮਿਊਜ਼ਿਕ ਨੂੰ ਸ਼ੇਅਰ ਕਰਨ 'ਚ ਕਿੰਨਾ ਕੁ ਯੋਗਦਾਨ ਦਿੰਦੇ ਨੇ? ਐਕਚੁਲੀ ਪਾਇਰੇਸੀ ਬਹੁਤ ਚੱਲ ਗਈ ਅੱਜ ਕੱਲ੍ਹ, ਸਾਡੀ ਗਵਰਨਮੈਂਟ ਸਾਡਾ ਜਿਹੜਾ ਮਿਊਜ਼ੀਕਲ ਐਸੋਸੀਏਸ਼ਨ ਹੈ ਕਾਫੀ ਉਹਨੂੰ ਕਾਫੀ ਹੱਦ ਤੱਕ ਰੋਕਿਆ ਜਾ ਰਿਹਾ, ਅਤੇ ਆਉਣ ਵਾਲੇ ਟਾਈਮ 'ਚ ਮੇ ਵੀ ਸ਼ਾਇਦ ਪਾਇਰੇਸੀ ਬੰਦ ਵੀ ਹੋ ਜਾਵੇ, ਐਕਚੁਲੀ ਜੇ ਉਹ ਬੰਦ ਹੋ ਗਈ ਤਾਂ ਸਾਡੇ ਜਿੰਨੀ ਵੀ ਕੰਪਨੀਜ਼ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ, ਈਵਨ ਬਾਲੀਵੁੱਡ ਮਿਊਜ਼ਿਕ ਇੰਡਸਟਰੀ, ਉਹਨਾਂ ਦੇ ਲਈ ਇੱਕ ਵਧੀਆ ਪਲੇਟਫਾਰਮ ਹੋਊਗਾ, ਕਿਉਂਕਿ ਅੱਜ ਕੱਲ੍ਹ ਕੈਸਟਾਂ ਨਹੀਂ ਵਿਕਦੀਆਂ ਜਿੱਥੋਂ ਇੱਕ ਕੰਪਨੀ ਨੂੰ ਮਾਰਜਨ ਆਵੇ, ਅੱਜ ਕੱਲ੍ਹ ਜਿਹੜੇ ਜੈਨੂਅਨ ਸਟੋਰਸ ਨੇ ਲਾਈਕ ਹੰਗਾਮਾ, ਸਾਵਨ ਵਿੰਕ, ਇੱਥੋਂ ਕੋਈ ਬਾਏ ਨਹੀਂ ਕਰਦਾ ਕਿਉਂਕਿ ਉੱਥੇ ਪੇ ਕਰਨਾ ਪੈਂਦਾ ਹੈ। ਪਾਇਰੇਸੀ 'ਚ ਇਹ ਹੁੰਦਾ ਕਿ ਅੱਜ ਕੱਲ੍ਹ ਮੈਂ ਹਰ ਬੰਦੇ ਦੇ ਫੋਨ 'ਚ ਪਾਇਰੇਸੀ ਚੱਲੀ ਜਾਂਦੀ ਹੈ, 1 ਮਿੰਟ ਲੱਗਦਾ ਡਾਊਨਲੋਡ ਫੇਕ ਸਾਈਟਾਂ 'ਤੇ, ਕੰਪਨੀ ਨੂੰ ਕੁਛ ਨਹੀਂ ਆਉਂਦਾ, ਅਤੇ ਫਿਰ ਕੰਪਨੀ ਵੀ ਉਹਨਾਂ ਕੀ ਆਰਟਿਸਟ ਨੂੰ ਅੱਗੇ ਲੈ ਕੇ ਆ ਸਕਦੀ ਹੈ। ਹਰ ਚੀਜ਼ ਦਾ ਹੱਲ ਪੈਸਾ ਹੈ, ਪੈਸਾ ਹੋਏਗਾ ਤੁਸੀਂ ਅੱਗੇ ਆਓਗੇ, ਅੱਜ ਕੱਲ੍ਹ ਟੀ ਵੀ ਚੈਨਲ 'ਤੇ ਐਡਸ ਵਗੈਰਾ ਲੈਣ ਲਈ ਸਾਰੀ ਜਗ੍ਹਾ ਪੈਸਾ ਲੱਗਦਾ, ਪ੍ਰਮੋਸ਼ਨ ਕਰਨੀ ਪੈਂਦੀ ਹੈ, ਸੋਸ਼ਲ ਮੀਡੀਆ 'ਤੇ ਪ੍ਰਮੋਸ਼ਨ ਕਰਨੀ ਪੈਂਦੀ ਹੈ, ਬਟ ਜੇ ਹਰ ਆਰਟਿਸਟ ਦਾ ਉਹਦਾ ਫੈਨ ਹੈ, ਉਹ ਫੋਲੋਅਰਸ ਹੈ, ਜੇ ਥੋੜ੍ਹਾ ਜਿਹਾ ਵੀ ਉਹ ਜੈਨੂਅਨ ਬਾਏ ਕਰੇ ਤਾਂ ਆਰਟਿਸਟ ਨੂੰ ਬਹੁਤ ਵੱਡੀ ਸਪੋਰਟ ਹੈ, ਕੰਪਨੀ ਨੂੰ ਤਾਂ ਹੈ ਹੀ ਹੈ, ਕਿਉਂਕਿ ਜੋ ਓਰੀਜਨਲ ਚੀਜ਼ ਆ ਉਹ ਤੁਹਾਨੂੰ ਓਰੀਜਨਲ ਸਟੋਰ ਤੋਂ ਹੀ ਮਿਲੂਗੀ, ਪਾਇਰੇਸੀ 'ਤੇ ਤੁਹਾਨੂੰ ਉਹ ਕੁਆਲਿਟੀ ਨਹੀਂ ਮਿਲੂਗੀ, ਅਤੇ ਉੱਦਾਂ ਦਾ ਕੁਛ ਵੀ ਮੈਨੂੰ ਲੱਗਦਾ ਵੀ ਇਹ ਫੋਲੋਅਰਸ ਲਈ ਹੈ, ਕਿਉਂਕਿ ਉਹਨਾਂ ਕਰਕੇ ਆਰਟਿਸਟ ਬਣਦਾ ਹੈ ਨਾ, ਉਹ ਇੱਕ ਕਲਾਕਾਰ ਨੂੰ ਅੱਗੇ ਲੈ ਕੇ ਆਉਂਦੇ ਆ, ਅਤੇ ਜੇ ਅੱਗੇ ਲੈ ਕੇ ਆਉਣ ਦੇ ਨਾਲ ਨਾਲ ਓਰੀਜਨਲ ਬਾਏ ਕਰ ਲੈਣ ਤਾਂ ਇੱਕ ਆਰਟਿਸਟ ਨੂੰ ਅਤੇ ਇੱਕ ਕੰਪਨੀ ਨੂੰ ਬਹੁਤ ਬੈਨੀਫਿਟ ਹੈ, ਉਹ ਨੈਕਸਟ ਗਾਣਾ ਕਰਨ ਅਤੇ ਉਹਨੂੰ ਥੋੜ੍ਹਾ ਬਹੁਤਾ ਅਸੀਂ ਸਾਡਾ ਕੰਮ ਚੱਲੂਗਾ, ਅਸੀਂ ਵੀ ਕਹੋਗੇ ਵੀ ਲੈ ਭਰਾ ਤੇਰਾ ਟਰੈਕ ਅਸੀਂ ਬਣਾਉਂਦੇ ਹਾਂ, ਅਸੀਂ ਪੇ ਕਰਾਂਗੇ, ਇਹ ਇੱਕ ਜੈਨੂਅਨ ਤਰੀਕਾ ਹੈ। ਹੋਰ ਮੇਰੇ ਖਿਆਲ 'ਚ ਸਾਡੀ ਇੰਡਸਟਰੀ 'ਚ ਕੋਈ ਪਲੇਟਫਾਰਮ ਇਹੋ ਜਿਹਾ ਰਿਹਾ ਨਹੀਂ ਹੈਗਾ, ਅਖਾੜੇ ਲਾ ਕੇ ਕਿੰਨੇ ਕੁ ਪੈਸੇ ਆਉਂਦੇ ਆ, ਕਿਉਂਕਿ ਪੰਜਾਬੀ ਇੰਡਸਟਰੀ ਬਹੁਤ ਵੱਡੀ ਹੋ ਚੁੱਕੀ ਹੈ। ਸਰ, ਅਗਰ ਵੀਐਸ ਰੈਕੋਰਡਸ ਦੀ ਮੈਂ ਡ੍ਰੀਮਸ ਦੀ ਗੱਲ ਕਰਾਂ, ਇਦਾਂ ਦਾ ਕਿਹੜਾ ਆਰਟਿਸਟ ਹੈ ਜਾਂ ਰਾਈਟਰ ਹੈ ਜਿਨ੍ਹਾਂ ਦਾ ਕੰਮ ਕਰਨ ਦਾ ਡ੍ਰੀਮ ਹੋਏਗਾ ਵੀਐਸ ਰੈਕੋਰਡਸ ਦਾ? ਵੀਐਸ ਰਿਕਾਰਡਸ ਦਾ ਡ੍ਰੀਮ ਤਾਂ ਇਹੀ ਹੈ ਜੀ ਵੀ ਚੰਗਾ ਕੰਮ ਕਰੀਏ, ਚੰਗੇ ਆਰਟਿਸਟ ਨਾਲ ਕੰਮ ਕਰੀਏ, ਸਾਰੇ ਹੀ ਚੰਗੇ ਨੇ, ਸਾਰੇ ਰਾਈਟਰ ਵਧੀਆ ਨੇ, ਸਾਰੇ ਮੇਰੇ ਖਿਆਲ 'ਚ ਤਾਂ ਹਰ ਇੱਕ ਉਹ ਇਨਸਾਨ ਮੇਰੇ ਲਈ ਵੱਡਾ ਹੈ ਜੋ ਸ਼ੁਰੂ ਕਰਦਾ ਹੈ, ਕਿਉਂਕਿ ਅਸੀਂ ਵੀ ਸ਼ੁਰੂ ਹੋਏ ਹਾਂ, ਸਾਡੀ ਵੀ ਬਾਂਹ ਕਿਸੇ ਨੇ ਫੜੀ ਹੈ, ਅਤੇ ਬਸ ਦੁਆ ਇਹੀ ਕਰਾਂਗੇ ਕਿ ਸਾਰੇ ਹੀ ਵੱਡੇ ਨੇ ਜੀ, ਛੋਟਾ ਕੋਈ ਨਹੀਂ ਹੈ, ਕਲਾਕਾਰ ਬਣਨਾ ਬਹੁਤ ਔਖਾ, ਕਲਾਕਾਰ ਬਣ ਗਈ ਉਹ ਵੀ ਬਹੁਤ ਵੱਡੀ ਗੱਲ ਹੈ, ਅਤੇ ਵੱਡਾ ਛੋਟਾ ਕੋਈ ਨਹੀਂ ਹੈ, ਸਾਡੀ ਇੰਡਸਟਰੀ 'ਚ ਕੋਈ ਨਹੀਂ ਹੈ, ਰਿਸਪੈਕਟ ਹੈਗੀ ਆ, ਲੇਜੈਂਡ ਨੇ ਉਹਨਾਂ ਦੀ ਅਸੀਂ ਇੱਜ਼ਤ ਕਰਦੇ ਹਾਂ, ਬਟ ਮੇਰੇ ਖਿਆਲ 'ਚ ਕਲਾਕਾਰ ਕਲਾਕਾਰ।
ਇੱਕ ਰੋਲ ਮਾਡਲ ਹੁੰਦਾ ਹੈ ਹਰ ਕਿਸੇ ਦੀ ਲਾਈਫ 'ਚ। ਹਾਂਜੀ, ਕਿਸ ਨੂੰ ਆਪਣਾ ਰੋਲ ਮਾਡਲ ਮੰਨ ਕੇ ਚੱਲਦੇ ਹੋ? ਰੋਲ ਮਾਡਲ ਮੇਰੇ ਪਾਪਾ ਨੇ, ਕਿਉਂਕਿ ਅੱਜ ਤੱਕ ਮੇਰੇ ਫਾਦਰ ਸਾਹਿਬ ਇੱਕ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਨੇ ਮੈਨੂੰ ਅੱਜ ਤੱਕ ਨਾ ਸ਼ਬਦ 'ਤੇ ਉਹਨਾਂ ਦੇ ਮੂੰਹ 'ਚੋਂ ਨਿਕਲਿਆ ਨਹੀਂ। ਜੇ ਮੈਂ ਕਹਾਂ ਪਾਪਾ ਇਹ ਗੱਲ, ਹਾਂ ਬੇਟੇ, ਨਾ ਕਰਨ ਲੱਗਿਆ, ਹਾਂਜੀ। ਅਤੇ ਬਸ ਮੇਰੇ ਰੋਲ ਮਾਡਲ ਮੇਰੇ ਫਾਦਰ ਨੇ। ਕਦੀ ਵੀ ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਵੀ ਤੂੰ ਆਹ ਕੰਮ ਗਲਤ ਕਰ ਰਿਹਾ, ਇਹਨੂੰ ਸਹੀ ਕਰ ਲੈ, ਨਹੀਂ ਤੂੰ ਤੈਨੂੰ ਵਧੀਆ ਲੱਗਦਾ ਤੂੰ ਕਰ, ਮੈਂ ਤੇਰੇ ਨਾਲ ਖੜ੍ਹਾਂ। ਬਸ ਕਿਸੇ ਨਾਲ ਨੁਕਸਾਨ ਨਹੀਂ ਹੋਣਾ ਚਾਹੀਦਾ, ਕੋਈ ਬੰਦਾ ਹਰਟ ਨਹੀਂ ਹੋਣਾ ਚਾਹੀਦਾ, ਆਪ ਜੋ ਚੰਗਾ ਹੈ ਉਹ ਕਰਨਾ। ਬਸ ਮੈਂ ਉਹਨਾਂ ਦੇ ਜੋ ਮੈਨੂੰ ਸਿਖਾਇਆ ਮੈਂ ਉੱਥੇ ਚੱਲੀ ਜਾ ਰਿਹਾ। ਅਤੇ ਕੋਈ ਇੱਕ ਫੇਵਰੇਟ ਕਲਮ ਅਗਰ ਗੱਲ ਕੀਤੀ ਜਾਏ, ਕਿਹੜੇ ਰਾਈਟਰ ਨੂੰ ਪਸੰਦ ਕਰਦੇ ਹੋ? ਜਿੱਦਾਂ ਤੁਸੀਂ ਪਹਿਲਾਂ ਸਹੀ ਤੁਸੀਂ ਇੱਕ ਫੇਵ ਹਰ ਕਿਸੇ ਦਾ ਇੱਕ ਹੁੰਦਾ ਹੈ ਜੀ ਮੈਂ ਉਸਦੀ ਕਲਮ ਨੂੰ ਪਸੰਦ ਕਰਦਾ ਹੈ, ਬਚਪਨ ਤੋਂ ਤੁਸੀਂ ਕਿਸੇ ਦੀ ਕਲਮ ਪੜ੍ਹਦੇ ਆਏ ਹੋ ਜਾਂ? ਨਹੀਂ ਜੀ ਨਹੀਂ, ਮੈਂ ਐਵੇਂ ਤੁਹਾਨੂੰ ਕਹਾਂ ਮੈਂ ਪੜ੍ਹਿਆ ਕੁਛ ਨਹੀਂ ਹੈਗਾ, ਅਤੇ ਕਾਫੀ ਨੇ ਜੇ ਇੱਦਾਂ ਕਰੀਏ ਵੀ ਜਿਨ੍ਹਾਂ ਦੀ ਕਲਮ ਮੈਨੂੰ ਬਹੁਤ ਵਧੀਆ ਲੱਗਦੀ ਆ, ਲਾਈਕ ਜੱਗੀ ਸਿੰਘੇੜਾ ਵੀਰਾ ਹੈਗਾ ਸਾਡਾ, ਬਹੁਤ ਵਧੀਆ ਲਿਖ ਰਿਹਾ, ਅਤੇ ਫਤਿਹ ਸ਼ੇਰਗਿੱਲ ਭਾਅ ਜੀ ਬਹੁਤ ਵਧੀਆ ਲਿਖਦੇ ਨੇ, ਅਤੇ ਉਸ ਤੋਂ ਇਲਾਵਾ ਕਾਫੀ ਨੇ। ਮੈਂ ਜੇ ਨਾਮ ਲੈਣ ਲੱਗ ਜਾਵਾਂ ਫਿਰ ਉਹੀ ਗੱਲ ਹੋ ਗਈ ਨਾ ਵੀ ਸਭ ਨਾਲ ਮੇਰਾ ਬਹੁਤ ਪਿਆਰ ਆ, ਮੱਟ ਸ਼ੇਰੋ ਵਾਲੇ ਭਾਅ ਜੀ, ਅਤੇ ਕਾਫੀ ਨੇ। ਹੁਣ ਕਿਹਦਾ ਕਿਹਦਾ ਨਾਮ ਲਈਏ ਤਾਂ ਕੋਈ ਨਾਰਾਜ਼ ਵੀ ਹੋ ਜਾਊਗਾ, ਸਾਰੇ ਹੀ ਵਧੀਆ ਨੇ ਜੀ, ਸਾਰੇ ਹੀ ਵਧੀਆ ਨੇ। ਸਰ ਜਿਵੇਂ ਤੁਸੀਂ ਫਤਿਹ ਸ਼ੇਰਗਿੱਲ ਜੀ, ਹਾਂਜੀ ਹਾਂਜੀ, ਅਤੇ ਸਰ ਉਹਨਾਂ ਦਾ ਇੱਕ ਬਹੁਤ ਸੋਹਣਾ ਟਰੈਕ ਹੈ ਵੀ ਐਸ ਰੈਕਰਡਸ ਨੇ ਪ੍ਰੈਜੈਂਟ ਕੀਤਾ ਹੈ, ਬੁਰਜ ਸਰਹੰਦ। ਹਾਂਜੀ ਹਾਂਜੀ ਹਾਂਜੀ, ਉਹ ਡਿਵੋਸ਼ਨਲ ਟਰੈਕ, ਅਤੇ ਬਹੁਤ ਡਿਵੋਸ਼ਨਲ ਟਰੈਕ ਹੈ। ਹਾਂਜੀ, ਅਤੇ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹ ਧਾਰਮਿਕ ਚੀਜ਼ ਤੋਂ ਪਿੱਛੇ ਹਟ ਰਹੇ ਨੇ, ਬਿਲਕੁਲ, ਤੁਸੀਂ ਉਸ ਜਨਰੇਸ਼ਨ ਨੂੰ ਕਿਆ ਮੈਸੇਜ ਦੇਣਾ ਚਾਹੋਗੇ ਜਾਂ ਕੀ ਸੋਚਦੇ ਹੋ ਤੁਸੀਂ ਕਿ ਧਾਰਮਿਕ ਚੀਜ਼ਾਂ ਨਾਲ ਜੁੜਿਆ ਰਹਿਣਾ ਚਾਹੀਦਾ ਹੈ? ਸਾਨੂੰ ਸਾਡਾ ਫਰਜ਼ ਬਣਦਾ ਹੈ ਜੇ ਅਸੀਂ ਵਧੀਆ ਭੰਗੜੇ ਵਾਲੇ ਗੀਤ ਕਰ ਰਹੇ ਹਾਂ ਜਾਂ ਸੈਡ ਕਰ ਰਹੇ ਹਾਂ ਜਾਂ ਕੁਛ ਹੈ, ਇਹ ਪੰਜਾਬੀ ਜਿਹੜੀ ਸਾਡੀ ਧਰਤੀ ਹੈ ਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਅਤੇ ਜੇ ਅਸੀਂ ਆਪਣੇ ਗੁਰੂਆਂ ਪੀਰਾਂ ਲਈ ਕੁਛ ਨਹੀਂ ਕਰ ਸਕਦੇ, ਮੇਰੇ ਖਿਆਲ 'ਚ ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਮੇਰੇ ਯਾਦ ਹੈ ਮੈਂ ਮਿਊਜ਼ਿਕ ਅੰਪਾਇਰ ਦੇ ਸਟੂਡੀਓ ਦੇ ਵਿੱਚ ਬੈਠਾ ਸੀ, ਅਤੇ ਫਤਿਹ ਵੀਰਾ ਡੰਮੀ ਕਰਨ ਆਇਆ ਸੀ ਗਾਣੇ ਦੀ, ਅਤੇ ਸਾਨੂੰ ਲੱਗਿਆ ਵੀ ਕੋਈ ਗਾਣਾ ਕਰ ਰਹੇ ਹੋਣੇ, ਅਤੇ ਮੈਂ ਜਸਟ ਉਹਨਾਂ ਦੀ ਵੋਕਲ ਸੁਣੀ, ਮੈਂ ਕਿਹਾ ਯਾਰ ਕਿਆ ਬਾਤ ਹੈ ਬਈ, ਬਹੁਤ ਵਧੀਆ ਤੁਸੀਂ ਆਹ ਕੰਸੈਪਟ ਤਿਆਰ ਕੀਤਾ। ਉਹ ਕਹਿੰਦੇ ਅਸੀਂ ਆਡੀਓ ਟਵੈਂਟੀ ਫੋਰ ਆਵਰਸ ਦੇ ਵਿੱਚ, ਵਿੱਚੇ ਵੀਡੀਓ, ਵਿੱਚੇ ਮਿਊਜ਼ਿਕ, ਵਿੱਚੇ ਲਿਰਿਕਸ, ਮੱਟ ਸ਼ੇਰੋ ਵਾਲੇ ਬਾਈ ਦੇ ਲਿਖੇ ਨੇ, ਅਤੇ ਬਾ ਕਮਾਲ ਲਿਖਿਆ, ਸੱਚ ਲਿਖਿਆ, ਕਿਉਂਕਿ ਮੇਰੇ ਖਿਆਲ 'ਚ ਹਰ ਕੰਪਨੀ ਨੇ ਬਹੁਤ, ਮੈਂ ਅੱਜ ਵੀ ਗੱਲ ਕਰ ਰਿਹਾ ਸੀਗਾ ਆਪਣੇ ਬ੍ਰਦਰ ਨਾਲ, ਹਰ ਕੰਪਨੀ ਨੇ ਡਿਵੋਸ਼ਨਲ ਇਸ ਵਾਰ ਬਹੁਤ ਜ਼ਿਆਦਾ ਟਰੈਕਸ ਆਏ ਨੇ, ਕਿਉਂਕਿ ਵਧੀਆ ਗੱਲ ਹੈ, ਕਿਉਂਕਿ ਅਸੀਂ ਕਰ ਤਾਂ ਕੁਛ ਨਹੀਂ ਸਕਦੇ, ਉਹਨਾਂ ਨੂੰ ਯਾਦ ਤਾਂ ਕਰ ਲਈਏ, ਦੋ ਦਿਨ ਉਹਨਾਂ ਲਈ ਤਾਂ ਕੱਢ ਲਈਏ, ਇਹ ਚੀਜ਼ ਹੈ। ਅੱਛਾ ਸਰ, ਇੱਕ ਗੱਲ ਹੋਰ ਪੁੱਛਣਾ ਚਾਹੁੰਦੀ ਹਾਂ ਕਿ ਅਗਰ ਅਸੀਂ ਗੱਲ ਕਰਦੇ ਹਾਂ ਵੀਐਸ ਰੈਕਰਡਸ ਦੀ, ਵੀਐਸ ਰੈਕਰਡਸ ਨੇ ਅੱਜ ਤੱਕ ਆਪਣਾ ਕੋਈ ਵੀ ਆਰਟਿਸਟ ਸਾਈਨ ਨਹੀਂ ਕੀਤਾ, ਹਾਂਜੀ, ਇਹਦੇ ਪਿੱਛੇ ਕਿਆ ਰੀਜ਼ਨ ਹੈ ਜੀ? ਐਕਚੁਲੀ ਇਹਦੇ ਪਿੱਛੇ ਰੀਜ਼ਨ ਕੋਈ ਨਹੀਂ ਹੈ, ਆਰਟਿਸਟ ਅਸੀਂ ਸਾਈਨ ਕਰਾਂਗੇ, ਬਟ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਸਾਡੀ ਇੱਕ ਟੀਮ ਹੈ, ਅਤੇ ਮੈਂ ਇਕੱਲਾ ਕੋਈ ਡਿਸੀਜ਼ਨ ਲੈ ਨਹੀਂ ਸਕਦਾ, ਆਰਟਿਸਟ ਨੂੰ ਸੋਚਦੇ ਆ ਵੀ ਸਾਈਨ ਕਰ ਲਈਏ ਕੁਛ ਕਰ ਲਈਏ, ਬਟ ਹਲੇ ਸਾਨੂੰ ਸਾਡੀ ਟੀਮ ਨੂੰ ਲੱਗਦਾ ਵੀ ਅਸੀਂ ਹਲੇ ਉਹ ਮੁਕਾਮ 'ਤੇ ਪਹੁੰਚੇ ਨਹੀਂ ਹੈ, ਕਿਉਂਕਿ ਆਰਟਿਸਟ ਨੂੰ ਸਾਈਨ ਕਰਨਾ, ਉਹ ਬਾਉਂਡੇਸ਼ਨ ਕਰਨੀ ਠੀਕ ਹੈ, ਬਟ ਬਾਉਂਡੇਸ਼ਨ ਕਰਨ ਤੋਂ ਬਾਅਦ ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ, ਸੋਰੀ, ਕਿਉਂਕਿ ਆਰਟਿਸਟ ਦੀ ਲਾਈਫ ਦਾ ਸਵਾਲ ਹੁੰਦਾ, ਉਹਨੇ ਸਾਡੇ ਤੋਂ ਬਹੁਤ ਉਮੀਦਾਂ ਕਰਨੀਆਂ, ਅਤੇ ਸਾਨੂੰ ਇਹ ਲੱਗਦਾ ਵੀ ਹਲੇ ਅਸੀਂ ਹੋਰ ਥੋੜ੍ਹਾ ਜਿਹਾ ਸਟੈਂਡ ਹੋ ਲਈਏ, ਉਸ ਤੋਂ ਬਾਅਦ ਕਰਾਂਗੇ, ਬੌਂਡ ਨਹੀਂ ਕਰਾਂਗੇ ਕਿ ਲਾਈਕ ਭਰਾਵਾਂ ਦੇ ਨਾਲ ਰਲ ਕੇ ਕੰਮ ਕਰਾਂਗੇ, ਕਿਉਂਕਿ ਬਾਉਂਡੇਸ਼ਨ ਦਿਲਾਂ 'ਚ ਹੋਣੀ ਚਾਹੀਦੀ ਹੈ, ਪੇਪਰਾਂ 'ਚ ਨਹੀਂ ਹੁੰਦੀ।
तो इस करके हले असी नहीं कर रहे क्योंकि हले असी खुद स्ट्रगल है तो खुद मेहनत कर रहे जो सा लेवल एक उस पोजिशन पर पहुँच जाए भी साढ़े को आर्टिस्ट से काफ़ी इनवैसट कर सकते हैं फिर करा तो तैयारी चलती है इदा की कोई नहीं आँदे हैं मुंडे तो असी खुद ही हाथ जोड़ने भी हले इदा कोई नहीं करा बट टाइम चाहिए थोड़ा विकास जी अगर गल करते हैं किसी न्यू आर्टिस्ट की हाँ जी अगर थोड़े को आना चाहता है अपना सॉन्ग पब्लिश करवाना चाहते हैं बिल्कुल जी चाहते कि बी एस रिकॉर्ड प्रजेंट करे बिल्कुल क्या पॉलिसी एंड प्रोसीजर है पॉलिसी और प्रोसीजर सारी कंपनियों का सेम होंगे जी असी कॉपीराइट लेंगे ने तो उस तो अलावा साढ़ा कोई चार्ज नहीं है फिलहाल हल तक कोई चार्ज नहीं रखा लेवल का तो कॉपीराइट बहुत जरूरी है क्योंकि लिरिक्स किसी के होंगे है गायक किसी ने होंगे है वो सारिया चीज़ा असी साड़ी एक टीम है वो मैनेज करते हैं सारा कुछ मैनू भी नहीं पता रवनीक भाजी है वो ज़्यादा उन्हें डिपार्टमेंट है सारा तो मेनली साडा कोई इदा नहीं है जिहड़ा मर्जी आर्टिस्ट साढ़े को आ सकता काम कर सकता जो साडे को प्लेटफॉर्म है जिन्हें वो असी सारे प्रोवाइड करा देंगे ਜਿਵੇਂ ਸਰ ਤੁਸੀਂ ਦੱਸਿਆ ਕਿ ਇੱਕ ਟੀਮ ਹੈ ਆਪਣੀ ਹਾਂਜੀ ਟੀਮ ਤੋਂ ਬਿਨਾਂ ਤੁਸੀਂ ਕੁਝ ਨਹੀਂ ਕਰਦੇ ਹਰ ਕਿਸੇ ਦਾ ਆਪਣਾ ਆਪਣਾ ਰੋਲ ਹੈ ਬਿਲਕੁਲ ਤੇ ਉਸ ਟੀਮ ਦੀ ਅਗਰ ਗੱਲ ਕੀਤੀ ਜਾਏ ਕੌਣ ਕੌਣ ਆਪਣੀ ਟੀਮ 'ਚ ਇੱਕ ਵਾਰ ਤੁਸੀਂ ਉਸ ਬਾਰੇ ਦੱਸੋ ਬਹੁਤ ਪਿਆਰੀ ਜੀ ਟੀਮ ਹੈ ਜੀ ਸਾਡੀ ਸਭ ਤੋਂ ਪਹਿਲਾਂ ਮੈਂ ਸ਼ੁਰੂ ਕਰੂੰ ਆਪਣੇ ਫਾਦਰ ਸਾਹਿਬ ਤੋਂ ਜੀ ਮੇਰੇ ਫਾਦਰ ਸਾਹਿਬ ਵੀ ਐਸ ਰਿਕਾਰਡ ਦੇ ਜਿਹੜੇ ਮੇਨ ਹੈੱਡ ਨੇ ਅਤੇ ਉਸ ਤੋਂ ਬਾਅਦ ਮੇਰੇ ਚਾਚਾ ਜੀ ਜੋ ਰਮਨੀਕ ਭਾਈ ਦੇ ਫਾਦਰ ਨੇ ਉਹ ਸਾਨੂੰ ਸਾਡੇ ਲਈ ਉਹ ਮੇਨ ਨੇ ਪਹਿਲਾਂ ਅਤੇ ਇੱਕ ਸਾਡਾ ਭਰਾ ਹੈ ਜਿਹੜਾ ਪਿਛਲੇ ਡੇਢ ਸਾਲ ਤੋਂ ਕੈਨੇਡਾ ਬੈਠਾ ਜੋਬਨਜੀਤ ਸਿੰਘ ਅਤੇ ਅਸੀਂ ਤਿੰਨ ਜਾਣੇ ਰਲ ਕੇ ਇਕੱਠੇ ਤੁਰੇ ਸੀ ਮੈਂ ਰਮਨੀਕ ਵਿਕਾਸ ਸੇਠੀ ਰਮਨੀਕ ਸਿੱਧੂ ਅਤੇ ਜੋਬਨਜੀਤ ਅਸੀਂ ਤਿੰਨਾਂ ਨੇ ਸਾਡੀ ਤਿੰਨਾਂ ਦੀਆਂ ਫੈਮਲੀਆਂ ਨੇ ਸਾਡੇ ਨਾਲ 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 ਸਾਨੂੰ ਕਦੀ ਵੀ ਇਹ ਨਹੀਂ ਕੀਤਾ ਵੀ ਤੁਸੀਂ ਯਾਰ ਕੀ ਕਰ ਰਹੇ ਹੋ ਟੀਮ ਬਣਦੇ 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 ਅੱਜ ਸਾਡੀ ਟੀਮ ਤਿੰਨਾਂ ਤੋਂ 10-15 ਜਾਣਿਆਂ ਦੀ ਹੋ ਚੁੱਕੀ ਹੈ ਬੜੀ ਖੁਸ਼ੀ ਹੁੰਦੀ ਆ ਜਿਹਦੇ ਵਿੱਚ ਅਮਿਤ ਸੇਠੀ ਰਮਨੀਕ ਸਿੱਧੂ ਵਿਕਾਸ ਸੇਠੀ ਹਰਦੀਪ ਧੀਮਾਨ ਬੌਬੀ ਭਾਅ ਜੀ ਸਾਡੇ ਬੜੇ ਘੈਂਟ ਜਿਹੇ ਫਨੀ ਜਿਹੇ ਇਨਸਾਨ ਨੇ ਉਹ ਅਤੇ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ ਇੰਡਸਟਰੀ 'ਚ ਬਟ ਸ਼ੌਂਕੀ ਆ ਗਾਉਣ ਦਾ ਵੀ ਸ਼ੌਂਕ ਰੱਖਦੇ ਨੇ ਉਹ ਭਾਅ ਜੀ ਹੋ ਗਏ ਅਤੇ ਬੁਲੇਟਿਨ ਨੈਟਵਰਕ ਆ ਸਾਡੇ ਨਾਲ ਅਤੇ ਡਿਜੀਟਲ ਕਿੰਗਸ ਜਿਹੜਾ ਸਾਡਾ ਯੂਟਿਊਬ ਮੈਨੇਜ ਕਰਦੇ ਨੇ ਅਤੇ ਇਹ ਸਾਰੀ ਟੀਮ ਸਾਡੀ ਹੈ ਬਹੁਤ ਪਿਆਰੀ ਟੀਮ ਹੈ ਸਭ ਦਾ ਅਲੱਗ ਅਲੱਗ ਕੰਮ ਵੰਡਿਆ ਪਏ ਕਿਸੇ ਦੇ ਕੋਲ ਜ਼ਿਆਦਾ ਹੱਕ ਨਹੀਂ ਹੈਗਾ ਕਿਸੇ ਕੋਲ ਘੱਟ ਨਹੀਂ ਹੈਗਾ ਸਾਰੇ ਬਰਾਬਰ ਜੇ ਨੇ ਕੋਈ ਇਹ ਨਹੀਂ ਇੱਕ ਫੈਮਿਲੀ ਬਣ ਚੁੱਕੀ ਹੈ ਟੀਮ ਸਾਰੀ ਟੀਮ ਹੀ ਅੱਗੇ ਜਾ ਰਹੀ ਹੈ ਕੋਈ ਇਕੱਲਾ ਮੈਂ ਨਹੀਂ ਹਾਂ ਠੀਕ ਹੈ ਵੀ ਐਸ ਰਿਕਾਰਡ ਵਿਕਾਸ ਸੇਠੀ ਦੇ ਨਾਮ 'ਤੇ ਆ ਕਿਉਂਕਿ ਮੈਂ ਸਾਰਿਆਂ ਤੋਂ ਛੋਟਾ ਮੈਨੂੰ ਪਿਆਰ ਕਰਦੇ ਨੇ ਤਾਂ ਕਰਕੇ ਮੇਰੇ ਨਾਮ 'ਤੇ ਕਰਿਆ ਵਾ ਸਾਰਾ ਕੁਛ ਤਾਂ ਕਰਕੇ ਬਹੁਤ ਸੋਹਣੀ ਟੀਮ ਹੈ ਸੱਚੇ ਪਾਤਸ਼ਾਹ ਹਾਂ ਇੱਕ ਸਲਾਹ ਜ਼ਰੂਰ ਦਊਂਗਾ ਯਾਰ ਟੀਮ ਹਮੇਸ਼ਾ ਅੱਗੇ ਆਉਂਦੀ ਹੈ ਟੀਮ ਵਰਕ ਸਭ ਤੋਂ ਵਧੀਆ ਰਹਿੰਦਾ ਹੈ ਅਤੇ ਇਕੱਲਾ ਕੋਈ ਨਹੀਂ ਅੱਗੇ ਜਾ ਸਕਦਾ ਟੀਮ ਹੀ ਅੱਗੇ ਆਉਂਦੀ ਹੈ ਸਾਡੀ ਟੀਮ ਜਿਵੇਂ ਇੱਥੇ ਤੱਕ ਪਹੁੰਚੀ ਹੈ ਮੈਂ ਦੁਆਵਾਂ ਕਰੂੰਗਾ ਕਿ ਹਰ ਉਸ ਸਟਰਗਲਰ ਨੂੰ ਹਰ ਉਸ ਇਨਸਾਨ ਨੂੰ ਕਿ ਤੁਹਾਨੂੰ ਇੱਕ ਵਧੀਆ ਟੀਮ ਮਿਲ ਜਾਵੇ ਵਧੀਆ ਟੀਮ ਮਿਲ ਗਈ ਤਾਂ ਤੁਸੀਂ ਹੌਲੀ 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 ਗਰੋਥ ਕਰਨਾ ਸ਼ੁਰੂ ਕਰ ਦੋਗੇ ਹਰ ਚੀਜ਼ ਪੈਸੇ ਨਾਲ ਵੀ ਅੱਗੇ ਨਹੀਂ ਆਉਂਦੀ ਕਈ ਵਾਰ ਮੇਰਾ ਲੱਕ ਤੁਹਾਡੇ ਲੱਕ ਨਾਲ ਜੁੜ ਗਿਆ ਤਾਂ ਉਹ ਸਟਾਰ ਮੈਚ ਹੋ ਜਾਂਦੇ ਆ ਫਿਰ ਉਹ ਹੌਲੀ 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 ਗਰੋਥ ਮੈਨੂੰ ਪਤਾ ਨਹੀਂ ਸੀਗਾ ਲਿਟਰਲੀ ਲਾਸਟ ਟਾਈਮ ਸਾਡੀ ਟੀਮ ਨੂੰ ਇੱਕ ਅਵਾਰਡ ਮਿਲਿਆ PTC ਪੰਜਾਬੀ ਮਿਊਜ਼ਿਕ ਦਾ ਫਸਟ ਅਵਾਰਡ VS ਰੈਕਰਡ ਦਾ ਅਸੀਂ ਗਾਣਾ ਕੀਤਾ ਸੀਗਾ ਸੱਜਣਦੀਪ ਅਤੇ ਸ਼ਿਪਰਾ ਗੋਇਲ ਲਿਖਿਆ ਅਮਨ ਬਿਲਾਸਪੁਰੀ ਭਾਅ ਜੀ ਕੈਨੇਡਾ ਤੋਂ ਨੇ ਬਹੁਤ ਬਹੁਤ ਪੁਰਾਣੇ ਰਾਈਟਰ ਨੇ ਬਹੁਤ ਸੋਹਣੇ ਸੋਹਣੇ ਗਾਣੇ ਭਾਅ ਜੀ ਉਹਨਾਂ ਨੇ ਲਿਖੇ ਨੇ ਮਿਊਜ਼ਿਕ ਅੰਪਾਇਰ ਵੀਰੇ ਨੇ ਉਹ ਪ੍ਰੋਜੈਕਟ ਮੈਨੂੰ ਦਿੱਤਾ ਸੀ ਅਤੇ ਉਹ ਸਾਨੂੰ ਕੁਦਰਤੀ ਪ੍ਰੋਜੈਕਟ ਮਿਲਿਆ ਮੈਂ ਅਤੇ ਸਾਨੂੰ ਕੋਈ ਦਿੱਲੀ ਕੰਮ ਸੀਗਾ ਅਸੀਂ ਜਾਈ ਜਾਂਦੇ ਸੀਗੇ ਅਤੇ ਮੈਨੂੰ ਵਟਸਐਪ 'ਤੇ ਭਾਅ ਜੀ ਨੇ ਨਾ ਆਡੀਓ ਰਫ ਆਡੀਓ ਭੇਜਿਆ ਕਹਿੰਦੇ ਵਿਕਾਸ ਗਾਣਾ ਸੁਣ ਮੈਂ ਗਾਣਾ ਸੁਣਿਆ ਮੈਂ ਕਿਹਾ ਗਾਣਾ ਬਹੁਤ ਵਧੀਆ ਮੈਂ ਕਿਹਾ ਭਾਅ ਜੀ ਇੰਨੇ ਪੈਸੇ ਕਿੱਥੋਂ ਕਰਾਂਗੇ ਅਸੀਂ ਸਾਡੇ ਕੋਲ ਤਾਂ ਹੋਣੇ ਨਹੀਂ ਹੈਗੇ ਅਤੇ ਨਹੀਂ ਕਹਿੰਦੇ ਤੂੰ ਗਾਣਾ ਸੁਣ ਬਸ ਮੈਂ ਗਾਣਾ ਸੁਣਿਆ ਕਹਿੰਦੇ ਕਿਹਦਾ ਹੈ ਮੈਂ ਕਿਹਾ ਭਾਅ ਜੀ ਆਵਾਜ਼ ਜਾਣੀ ਪਛਾਣੀ ਲੱਗ ਰਹੀ ਹੈ ਸੱਜਣਦੀਪ ਅਤੇ ਸ਼ਿਪਰਾ ਗੋਇਲ ਕਹਿੰਦੇ ਹਾਂ ਕਹਿੰਦੇ ਇਹ ਗਾਣਾ ਵੀ ਵਾਸਤੇ ਕਰਨਾ ਗਾਣਾ ਤਾਂ ਕਰ ਦਈਏ ਫਿਰ ਫਸਟ ਟਰੈਕ ਅਸੀਂ ਵੱਡਾ ਕੀਤਾ ਸੀ ਉਹ ਅਤੇ ਕਿੰਤੂ ਪਰੰਤੂ ਹੋ ਗਈ ਸ਼ੁਰੂ ਵੀ ਯਾਰ ਗਾਣਾ ਕਰਨਾ ਵੀ ਹੈ ਸੋਹਣਾ ਵੀ ਬਹੁਤ ਹੈ ਅਤੇ ਹੁਣ ਪੈਸੇ ਵੀ ਬਹੁਤ ਲੱਗਣੇ ਸੀ ਉੱਤੇ ਅਤੇ ਫਿਰ ਸਾਰੀ ਟੀਮ ਨੇ ਮੈਨੇਜ ਕੀਤਾ ਵੀ ਨਹੀਂ ਯਾਰ ਰਿਸਕ ਲੈਂਦੇ ਹਾਂ ਅਤੇ ਉਹ ਰਿਸਕ ਲਿੱਤਾ ਅਤੇ ਉਸ ਗਾਣੇ ਨੂੰ ਅੱਜ ਦੀ ਡੇਟ 'ਚ ਬੈਸਟ ਡੂਇਟ ਵੋਕਲਿਸਟ ਦਾ ਅਵਾਰਡ ਮਿਲਿਆ PTC ਪੰਜਾਬੀ 'ਤੇ ਪਿੱਛੇ ਜੇ ਅਤੇ VS ਰਿਕਾਰਡ ਦਾ ਉਹ ਪਹਿਲਾ ਅਵਾਰਡ ਹੈ ਰਿਸਕ ਲਿਆ ਬਟ ਬਹੁਤ ਜ਼ਿਆਦਾ ਯਾਨੀ ਕਿ ਸੰਤੁਸ਼ਟ ਹਾਂ ਮੈਂ ਉੱਥੇ ਬਹੁਤ ਜ਼ਿਆਦਾ ਅਤੇ ਉਹਨਾਂ ਸਾਰੇ ਸੱਜਣਾਂ ਦਾ ਥੈਂਕਸ ਕਰੂੰਗਾ ਜਿਨ੍ਹਾਂ ਨੇ ਮੇਰੇ 'ਤੇ ਫੇਥ ਕੀਤਾ ਕਿਉਂਕਿ ਸੱਜਣ ਵੀਰੇ ਦੇ ਜਿੰਨੇ ਵੀ ਗਾਣੇ ਆਏ ਆ ਸਾਰੇ ਬੜੀ ਰਿਸਪੈਕਟਡ ਕੰਪਨੀਜ਼ ਨੇ ਸਾਡੀਆਂ ਸਪੀਡ ਲੋਕ ਧੁਨ ਟੀ ਉੱਧਰੋਂ
ਤੇ ਉੱਥੋਂ VS 'ਚ ਕੰਮ ਕਰਨਾ ਥੋੜ੍ਹਾ ਜਿਹਾ ਉਹ ਕਹਿੰਦੇ ਨਾ ਵੀ ਥੋੜ੍ਹਾ ਡਰ ਹੁੰਦਾ ਬੰਦੇ ਨੂੰ ਯਾਰ ਵੀ ਇੱਕ ਮੈਂ ਬਹੁਤ ਵੱਡੇ ਪਲੇਟਫਾਰਮ 'ਤੇ ਕੰਮ ਕਰ ਰਿਹਾ ਅਤੇ ਹੁਣ ਮੈਂ ਨਵੇਂ ਬੰਦਿਆਂ ਨਾਲ ਕੰਮ ਕਰਨਾ ਥੋੜ੍ਹੀ ਝਿਜਕ ਹੁੰਦੀ ਆ ਅਤੇ ਉਹ ਝਿਜਕ ਕੋਸ਼ਿਸ਼ ਕੀਤੀ ਅਸੀਂ ਪਰ ਟੂ ਗੁੱਡ ਬਹੁਤ ਸੋਹਣਾ ਜਿੰਨੇ ਸਰੋਤਿਆਂ ਨੇ ਮੇਰੇ ਖਿਆਲ 'ਚ ਕੈਨੇਡਾ ਅਮੈਰੀਕਾ ਸਾਡਾ ਪੰਜਾਬ ਪਾਕਿਸਤਾਨ ਦਾ ਪੰਜਾਬ ਉੱਥੋਂ ਮੈਨੂੰ ਵੀਡੀਓ ਬਾਈਟਾਂ ਬਣ ਬਣ ਉਸ ਗਾਣੇ ਦੀਆਂ ਗਈਆਂ ਅਤੇ ਮੈਨੂੰ ਹੋਰ ਵੀ ਹੌਸਲਾ ਆਇਆ ਹੁਣ ਪਲੈਨਡ ਹੈ ਅੱਗੇ ਦੇ ਅੱਗੇ ਵੱਡੇ ਆਰਟਿਸਟਾਂ ਨਾਲ ਕੰਮ ਕਰਨ ਦੇ ਅਤੇ ਸਾਰਾ ਬਹੁਤ ਵਧੀਆ ਸਰ। ਅੱਛਾ ਸਰ, ਅਗਰ ਗੱਲ ਕਰਦੇ ਤੁਸੀਂ ਹੁਣੇ ਦੱਸਿਆ ਕਿ ਆਵਾਜ਼ ਦੀ ਕਿਸ ਤਰ੍ਹਾਂ ਦੀ ਇੱਕ ਫੀਲਿੰਗ ਰਹਿੰਦੀ ਹੈ ਜਦੋਂ ਮਤਲਬ ਇਹ ਚੀਜ਼ ਸੁਣਨ ਨੂੰ ਮਿਲਦੀ ਹੈ ਕਿ ਹਾਂ ਇਹ ਗੱਲ ਇਹ ਕੁਐਸਚਨ ਤੁਸੀਂ ਬਹੁਤ ਵਧੀਆ ਪੁੱਛਿਆ। ਐਕਚੁਅਲੀ ਨਾ ਸਾਨੂੰ ਸ਼ੁਰੂ 'ਤੇ ਕੀ ਲੱਗਦਾ ਸੀਗਾ ਵੀ ਯਾਰ ਇਹ ਅਵਾਰਡ ਕਿਵੇਂ ਮਿਲਣਗੇ ਅਤੇ ਕਈ ਬੰਦੇ ਸਾਡੀ ਇੰਡਸਟਰੀ 'ਚ ਡਰਾ ਵੀ ਦਿੰਦੇ ਹੁੰਦੇ ਨੇ ਕਹਿੰਦੇ ਇਹ ਤਾਂ ਪੈਸੇ ਲੱਗਦੇ ਨੇ। ਮੈਂ ਕਿਹਾ ਹੁਣ ਪੈਸੇ ਅਵਾਰਡ ਲੈਣ ਨੂੰ ਵੀ ਪੈਸੇ, ਬਟ ਇੱਕ ਬਹੁਤ ਵੱਡਾ ਸੱਚ ਤੁਹਾਨੂੰ ਮੈਂ ਦੱਸਦਾ ਉਹ ਗਾਣਾ ਕਿੱਥੋਂ ਨਿਕਲਿਆ ਕਿਵੇਂ ਅੱਗੇ ਆਇਆ ਅਤੇ ਮੇਰੇ ਖਿਆਲ 'ਚ ਪੰਜਾਬ ਦਾ ਕੋਈ ਇਹੋ ਜਿਹਾ ਨੈਟਵਰਕ ਨਹੀਂ ਹੈਗਾ ਜਿੱਥੇ ਉਹ ਗਾਣਾ ਨੋਮੀਨੇਸ਼ਨ ਆ ਗਈ ਨਾ ਸਾਡੇ ਕੋਲ ਅਤੇ ਵੀ ਯਾਰ ਇਸ ਗਾਣੇ ਨੂੰ ਅਵਾਰਡ ਮਿਲ ਜੂਗਾ, ਬਟ ਕੀ ਸੀ ਉਸ ਨੋਮੀਨੇਸ਼ਨ ਦੇ ਵਿੱਚ ਹੋਰ ਵੀ ਦੋ ਤਿੰਨ ਵੱਡੇ ਫਨਕਾਰ ਸੀਗੇ ਅਤੇ ਸਾਨੂੰ ਡਰ ਬੜਾ ਲੱਗਿਆ ਵੀ ਯਾਰ ਰੇਸ 'ਚ ਪੈ ਤਾਂ ਗਏ ਵੀ ਜੇ ਨਹੀਂ ਨਿਕਲਿਆ ਤਾਂ ਲੋਕਾਂ ਨੇ ਕਹਿਣਾ ਕਿਆ ਬਣਿਆ ਅਤੇ ਫਿਰ ਡਰਦੇ ਡਰਦੇ ਅਸੀਂ ਮਿਊਜ਼ਿਕ ਅਵਾਰਡ 'ਚ ਪਹੁੰਚ ਗਏ ਅਤੇ ਜਦੋਂ ਮਨਮੋਹਨ ਵਾਰਸ ਭਾਅ ਜੀ ਅਤੇ ਨਿਰਮਲ ਸਿੱਧੂ ਭਾਅ ਜੀ ਉਹਨਾਂ ਤੋਂ ਬੜੇ ਫਨਕਾਰ ਬਹੁਤ ਰਿਸਪੈਕਟਡ ਲੈਜੈਂਡਰੀ ਨੇ ਸਾਡੀ ਪੰਜਾਬੀ ਇੰਡਸਟਰੀ ਦੀ, ਉਹਨਾਂ ਨੇ ਜਦੋਂ ਸਾਡੇ ਗਾਣੇ ਦਾ ਬਾਰੇ ਅਨਾਊਂਸ ਕੀਤਾ ਤਾਂ ਲਿਟਰਲੀ ਮੈਂ ਵੀ ਮੈਨੂੰ ਕੁਛ ਨਹੀਂ ਸੋਚਿਆ ਉੱਥੇ ਵੀ ਮੈਂ ਮੇਰੀ ਅੱਖਾਂ ਅੱਗੇ ਹਨੇਰਾ ਅਤੇ ਮੈਂ ਕਿਹਾ ਇਹ ਕਿਆ ਹੋ ਗਿਆ ਇਹ ਕਿੱਦਾਂ ਹੋ ਗਿਆ ਲਿਟਰਲੀ ਵੀ ਉਹ ਖੁਸ਼ੀ ਜ਼ਿੰਦਗੀ 'ਚ ਨਹੀਂ ਮੈਂ ਕਦੀ ਭੁੱਲ ਸਕਦਾ ਵੀ। ਅਤੇ ਫਿਰ ਉਹ ਵਕਤ ਯਾਦ ਆਇਆ ਕਿ ਜਿਹੜੇ ਲੋਕ ਕਹਿੰਦੇ ਸੀਗੇ ਯਾਰ ਅਵਾਰਡ ਹੈ ਇਹ ਉਹ, ਮੇਰੇ ਲਈ ਉਹ ਅਵਾਰਡ ਨਹੀਂ ਆ, ਮੇਰੇ ਲਈ ਮੇਰੀ ਜ਼ਿੰਦਗੀ ਆ ਕਿਉਂਕਿ ਉਹ ਸਾਡੀ ਮਿਹਨਤ ਕਰਕੇ ਮਿਲਿਆ ਅਤੇ ਅਸੀਂ ਲਿਟਰਲੀ ਹੈਰਾਨ ਸੀਗੇ ਵੀ ਯਾਰ ਇੱਦਾਂ ਦਾ ਵੀ ਸਾਡੇ ਨਾਲ ਕੁਛ ਹੋਊਗਾ। ਅਤੇ ਉਦੋਂ ਸਟੇਜ 'ਤੇ ਗਿਆ ਉਹ ਐਕਸਪੀਰੀਅੰਸ ਭਾਅ ਜੀ ਉਹਨਾਂ ਨੂੰ ਮਿਲਿਆ ਅਤੇ ਉਹਨਾਂ ਨੇ ਇੰਨੀਆਂ ਬਲੈਸਿੰਗ ਦਿੱਤੀਆਂ, ਅਵਾਰਡ ਦੇ ਨਾਲ ਜਿਹੜੀਆਂ ਦੁਆਵਾਂ ਮਿਲੀਆਂ ਨੇ ਉਹ ਬਹੁਤ ਮੇਰੇ ਲਈ। ਅੱਜ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਸਾਡੀ ਰੇਲ ਗੱਡੀ ਖੜਾਂਗੀ ਕਿਤੇ, ਹੌਲੀ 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 ਆਪਣੇ ਪਲੈਟਫਾਰਮ 'ਤੇ ਵਧੀ ਜਾ ਰਹੀ ਆ। ਵਿਕਾਸ ਜੀ, ਅਗਰ ਮੈਂ ਗੱਲ ਕਰਾਂ ਪਰਸਨਲ ਲਾਈਫ ਦੀ ਤਾਂ ਵਿਕਾਸ ਸੇਠੀ ਪਰਸਨਲ ਲਾਈਫ 'ਚ ਕਿਸ ਤਰ੍ਹਾਂ ਦਾ ਇਨਸਾਨ ਹੈ? ਜਮਾਂ ਦੇਸੀ, ਜਮਾਂ ਦੇਸੀ। ਅਤੇ ਪਰਸਨਲ ਲਾਈਫ ਅਤੇ ਆਮ ਜ਼ਿੰਦਗੀ ਔਰ ਇਹ ਵਾਲੀ ਜ਼ਿੰਦਗੀ 'ਚ ਬਹੁਤ ਫਰਕ ਆ। ਅਤੇ ਕਈ ਵਾਰ ਸਾਨੂੰ ਕੱਪੜੇ ਵੀ ਦੇਖ ਕੇ ਪਾਉਣੇ ਪੈਂਦੇ ਆ ਵੀ ਉੱਥੇ ਆਹ ਕੈਜੂਅਲ ਜਿਹਾ ਬਣ ਕੇ ਜਾਈਏ ਜਾਂ ਇੱਥੇ ਫੋਰਮਲ ਜਿਹਾ ਬਣ ਕੇ ਜਾਈਏ, ਬਟ ਮੈਂ ਬੜਾ ਸਧਾਰਨ ਜਿਹਾ ਬੰਦਾ, ਦੇਸੀ ਜਮਾਂ ਹੀ। ਮੈਨੂੰ ਬਹੁਤੇ ਸ਼ੌਂਕ ਜਿਹੇ ਨਹੀਂ ਹੈਗੇ, ਖਾਣ ਪੀਣ ਦਾ ਮੈਂ ਪੂਰਾ ਸ਼ੌਂਕੀ ਆ। ਅਤੇ ਬਸ ਹੁਣ ਮੈਂ ਆਪਣੇ ਬਾਰੇ ਕੀ ਦੱਸਾਂ, ਮੈਂ ਜਿੱਦਾਂ ਦਾ ਤੁਹਾਨੂੰ ਲੱਗ ਰਿਹਾ ਉੱਦਾਂ ਦਾ ਹੀ ਹੈ, ਜਮਾਂ ਦੇਸੀ। ਬਿਲਕੁਲ ਜੀ, ਦੇਖੋ ਪਰਮਾਤਮਾ ਸਭ ਨੂੰ ਮੌਕਾ ਦਿੰਦਾ ਅਤੇ ਜੇ ਅੱਜ ਅਸੀਂ ਇੱਥੇ ਪਹੁੰਚੇ ਤਾਂ ਅਸੀਂ ਆਪਣਾ ਪਿਛੋਕੜ ਯਾਦ ਰੱਖੀਏ ਕਿਉਂਕਿ ਉਹਨਾਂ ਨਾਲ ਹੀ ਸਾਡੀ ਜ਼ਿੰਦਗੀ ਆ। ਅਤੇ ਜੇ ਅਸੀਂ ਆਪਣਾ ਮਾੜਾ ਟਾਈਮ ਭੁੱਲ ਗਏ ਚੰਗਾ ਵੀ ਨਹੀਂ ਰਹਿਣਾ, ਫਿਰ ਮਾੜਾ ਆ ਗਿਆ ਫਿਰ ਚੰਗਾ ਵੀ ਨਹੀਂ ਰਹਿਣਾ, ਤਾਂ ਇੱਕੋ ਵਰਗੀ ਜ਼ਿੰਦਗੀ ਜੀਏ, ਹੱਸ ਹੱਸ ਕੇ ਕੱਢੀ ਜਾਓ ਟਾਈਮ। ਅਤੇ ਮੈਂ ਕਹਿੰਦਾ ਵੀ ਜ਼ਿੰਦਗੀ ਇਹੋ ਜਿਹੀ ਹੋਣੀ ਚਾਹੀਦੀ ਆ ਵੀ ਕੋਈ ਸਟ੍ਰੈਸ ਨਾ ਹੋਵੇ, ਤੁਹਾਨੂੰ ਕੋਈ ਗਲਤ ਵਰਡ ਨਾਲ ਨਾ ਬੁਲਾਵੇ, ਜਿੱਥੇ ਵੀ ਪਿਆਰ ਨਾਲ ਸਾਰਾ ਕੁਛ ਵੀ ਲਾਈਫ ਇੱਦਾਂ ਦੀ ਹੋਣੀ ਚਾਹੀਦੀ ਆ। ਅਤੇ ਮੈਨੂੰ ਮੋਸਟਲੀ ਇੱਦਾਂ ਦੀ, ਮੇਰੇ ਦੋਸਤ ਨੇ, ਫੈਮਿਲੀ 'ਚ ਵੀ, ਮੇਰੇ ਰਿਸ਼ਤੇਦਾਰ ਸਾਰੇ ਪਿਆਰ ਕਰਦੇ ਨੇ, ਸਭ ਨੂੰ ਪਤਾ ਵੀ ਇਹਨੇ ਹੱਸ ਕੇ ਟਾਲ ਦੇਣਾ। ਮੈਨੂੰ ਗੁੱਸਾ ਆਉਂਦਾ ਬਟ ਮੈਂ ਸਾਂਭ ਲੈਂਦਾ ਆਪਦੇ ਆਪ ਨੂੰ ਕਿ ਕੋਈ ਨਹੀਂ। ਇਹ ਜਾਣਨਾ ਚਾਹਾਂਗੀ ਕਿ VS ਰੈਕਰਡ ਰਿਲੀਜ਼ ਹੋਣ ਤੋਂ ਪਹਿਲਾਂ ਔਰ ਬਾਅਦ ਦੇ ਵਿਕਾਸ ਸੇਠੀ 'ਚ ਕਿੰਨਾ ਕੁ ਫਰਕ ਹੈ? ਫਰਕ ਪੈ ਜਾਂਦਾ ਹੈ, ਪਹਿਲਾਂ ਅਸੀਂ ਵਿਹਲੇ ਘੁੰਮਦੇ ਸੀ ਹੁਣ ਕੰਮ ਲੱਗ ਗਿਆ, ਫਰਕ ਪੈ ਜਾਂਦਾ ਹੈ। ਜਦੋਂ VS ਰਿਕਾਰਡ ਸ਼ੁਰੂ ਨਹੀਂ ਹੋਈ ਸੀ ਉਦੋਂ ਵੀ ਕੰਮ ਕਰਦੇ ਸੀ ਬਟ ਸੀਰੀਅਸ ਨਹੀਂ ਸੀ ਵੀ ਚਲੋ ਪਾਪਾ ਹੈਗੇ ਨੇ ਉਹਨਾਂ ਤੋਂ, ਭਾਅ ਜੀ ਹੈਗੇ ਨੇ ਉਹਨਾਂ ਤੋਂ ਪੈਸੇ ਮਿਲ ਜਾਂਦੇ ਸੀਗੇ, ਚੱਲ ਰਿਹਾ ਕੰਮ। ਬਟ ਹੌਲੀ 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 ਜਦੋਂ ਫੈਮਿਲੀ ਨੇ ਮੋਢਿਆਂ 'ਤੇ ਵਜਨ ਪਾਤਾ ਵੀ ਹੁਣ ਤੂੰ ਆਪ ਕਰ ਬਈ ਕੁਛ, ਤੈਨੂੰ ਪੈਸਾ ਚਾਹੀਦਾ ਪੈਸਾ ਲੈ ਲਾ ਬਟ ਤੂੰ ਸਟੈਂਡ, ਅਤੇ ਉਹ ਮਿਹਨਤ ਜਿਹੜੀ ਕਰੀ ਆ ਅੱਜ ਇੱਥੇ ਤੱਕ ਪਹੁੰਚੇ ਹਾਂ, ਬਹੁਤ ਵਧੀਆ ਫਰਕ ਪੈਂਦਾ ਹੈ। ਮੈਂ ਕਹਿੰਦਾ ਵੀ ਉਹ ਲਾਈਫ ਵੀ ਬੰਦੇ ਨੂੰ ਜਿਉਣੀ ਚਾਹੀਦੀ ਆ, ਕਾਲਜ ਲਾਈਫ, ਆਪਣਾ ਬਚਪਨ, ਹਰ ਚੀਜ਼ ਜਿਉਣਾ ਚਾਹੀਦਾ। ਅਤੇ ਵਕਤ ਦੇ ਨਾਲ ਨਾਲ ਸਾਨੂੰ ਚੇਂਜ ਹੋਣਾ ਬਹੁਤ ਜ਼ਰੂਰੀ ਆ ਮੇਰੇ ਹਿਸਾਬ ਨਾਲ।
ਬਹੁਤ ਵਧੀਆ ਗੱਲ ਹੈ ਜੀ। ਅੱਛਾ ਜਿਵੇਂ ਤੁਸੀਂ ਹੁਣੇ ਪਹਿਲੇ ਸਹਿ ਕਿ ਤੁਸੀਂ ਇੱਕ ਆਪਣੀ ਨਾਰਮਲ ਲਾਈਫ 'ਚ ਇੱਕ ਦੇਸੀ ਬੰਦੇ ਹੋ, ਹਾਂ ਜਮਾ, ਅਤੇ ਕੁਛ ਦੇਸੀ ਕੁਝ ਸਟੋਰੀ ਸ਼ੇਅਰ ਕਰੋ ਕੋਈ ਜਿੱਥੋਂ ਸਾਨੂੰ ਪਤਾ ਲੱਗੇ ਕਿ ਕਿੰਨਾ ਕੁ ਦੇਸੀ ਹੈ ਜੀ ਵਿਕਾਸ ਦੇਸੀ। ਦੇਸੀ ਸਟੋਰੀ ਹੁਣ ਕਿੱਦਾਂ ਸ਼ੇਅਰ ਕਰਾਂ ਜੀ ਹੁਣ ਜਮਾ, ਯਾਰੋ ਤੁਸੀਂ ਦੇਸੀ ਬਣ ਜਾਓ। ਨਹੀਂ ਅਸੀਂ ਸਾਡੇ ਸਰ ਚੈਨਲ ਦਾ ਨਾਮ ਹੀ ਦੇਸੀ ਚੈਨਲ, ਅਸੀਂ ਦੇਸੀ ਹਾਂ ਜੀ। ਦੇਸੀ ਵੀ ਐਕਚੁਅਲੀ ਮੈਨੂੰ, ਮੈਂ ਸਧਾਰਨ ਜਿਹਾ ਰਹਿ ਕੇ ਖੁਸ਼ ਹਾਂ ਕਿ ਜਿੱਥੇ ਵੀ ਕੋਈ ਮਿਲਦਾ ਹੈ, ਜੇ ਕੋਈ ਮੈਨੂੰ ਜਾਣਦਾ ਹੈ ਵੀ ਯਾਰ ਵਿਕਾਸ ਸੇਠੀ ਆ, ਉਹ ਮੈਨੂੰ ਮਿਲਣ ਆਇਆ, ਮੈਂ ਆ ਜਾ ਵੀ ਬਹਿੰਦੇ ਹਾਂ, ਮੈਨੂੰ ਇਹ ਨਹੀਂ ਲੱਗਦਾ ਵੀ ਕੋਈ ਉਹ ਥਰਡ ਹੈ। ਉਹਨਾਂ ਨੂੰ ਵੀ ਅਸੀਂ, ਜਿਹੜੇ ਸਾਡੇ ਫੋਲੋਅਰਸ ਨੇ ਉਹਨਾਂ ਨੂੰ ਵੀ ਅਸੀਂ ਇੱਦਾਂ ਮਿਲਦੇ ਹਾਂ ਜਿਸ ਤਰ੍ਹਾਂ ਸਾਡੇ ਫੈਮਿਲੀ ਮੈਂਬਰਸ ਨੇ, ਸਾਡੇ ਦੋਸਤ ਨੇ, ਸਾਡੇ ਅਸੀਂ ਜਿਵੇਂ, ਮੈਨੂੰ ਨਹੀਂ ਲੱਗਦਾ ਵੀ ਵੀ ਚੇਂਜ ਹੋ ਕੇ ਕੀ ਹੋਊਗਾ, ਆਪਾਂ ਐਟੀਟਿਊਡ ਕਿਸ ਚੀਜ਼ ਦਾ ਰੱਖਣਾ, ਸਾਡੇ ਪੱਲੇ ਕੁਛ ਨਹੀਂ, ਰੱਬ ਨੇ ਪਟਾਕਾ ਪਾਤਾ, ਸਵੇਰ ਨੂੰ ਖੋਰੇ ਉੱਠਣਾ ਨਹੀਂ ਉੱਠਣਾ, ਹੈ ਨਾ, ਅਤੇ ਕਿਸ ਚੀਜ਼ ਦਾ ਐਟੀਟਿਊਡ, ਸਧਾਰਨ ਜੇ ਰਹੋ ਹਰੇਕ ਨਾਲ। ਇਹ ਡਿਊਟੀਜ਼ ਹੈ ਪਰਮਾਤਮਾ ਨੇ ਤੁਹਾਡੀਆਂ ਲਾਈਆਂ ਪਈਆਂ, ਕੋਈ ਵੀ ਬੰਦਾ ਜੋਬ ਕਰਦਾ ਹੈ ਉਹਦੀ ਡਿਊਟੀ ਆ, ਉਹ ਰੱਬ ਵੱਲੋਂ ਹੈ, ਅਤੇ ਇਹ ਵੀ ਸਾਡੀ ਡਿਊਟੀ ਆ ਵੀ ਅਸੀਂ, ਸਾਨੂੰ ਮਿਊਜ਼ਿਕ ਲਾਈਨ 'ਚ ਅਸੀਂ ਆਏ ਹਾਂ, ਅਤੇ ਮਿਊਜ਼ਿਕ ਔਰ ਰੱਬ ਦਾ ਬਹੁਤ ਜ਼ਿਆਦਾ ਨੇੜੇ ਦਾ ਰਿਸ਼ਤਾ, ਹੈ ਨਾ, ਅਤੇ ਜੇ ਉਹਨਾਂ ਨੇ ਡਿਊਟੀ ਲਾਈ ਹੈ ਫਿਰ ਸਾਨੂੰ, ਅਸੀਂ ਕਿਸੇ ਨਾਲ ਆਕੜ ਕੇ ਕਿਉਂ ਬੋਲੀਏ, ਜੇ ਕੋਈ ਸਾਨੂੰ ਮਿਲਣ ਆ ਰਿਹਾ ਹੱਸ ਕੇ ਮਿਲੀਏ। ਮੇਰੇ ਹਿਸਾਬ ਨਾਲ ਤਾਂ ਇੱਦਾਂ ਹੀ ਹੋਣਾ ਚਾਹੀਦਾ ਕਿ ਹਰ ਉਹ ਫਨਕਾਰ ਹੱਸ ਕੇ ਮਿਲੇ। ਅੱਜ ਕੱਲ੍ਹ ਮੈਂ ਪਿੱਛੇ ਜੇ ਸੁਣਿਆ ਸੀਗਾ ਵੀ ਕਿਸੇ ਆਰਟਿਸਟ ਨੇ ਆਪਦੇ ਫੋਲੋਅਰਸ ਨੂੰ, ਉਹਨਾਂ ਦੇ ਬਾਊਸਰ ਨੇ ਜਾਂ ਜੇ ਵੋ, ਮੇਰੇ ਖਿਆਲ 'ਚ ਉਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਲੜਦੇ ਬਹੁਤ ਸੀ ਅਸੀਂ ਉੱਥੇ ਆਪਸ 'ਚ, ਸਟੋਰੀ ਬੜੀ ਫਨੀ ਜੀ ਆ, ਫਿਰ ਉਹ ਫਿਰ ਤੁਸੀਂ ਕੱਟ ਦੇਣੀ। ਅਤੇ ਮੇਰਾ ਦੋਸਤ ਸੀਗਾ ਇੱਕ ਅਮਨ, ਬਾਹਰ ਆ ਹੁਣ, ਉਹਦੀ ਫਰੈਂਡ ਸੀਗੀ ਐਕਚੁਅਲੀ, ਗਰਲਫਰੈਂਡ, ਹੁਣ ਵਿਆਹ ਵੀ ਹੋ ਗਿਆ ਉਹਨਾਂ ਦੋਵਾਂ ਦਾ, ਅਤੇ ਉਹ ਭਾਬੀ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਸੀ, ਭਾਬੀ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੀ ਸੀ, ਅਤੇ ਉਹਨਾਂ ਦੋਹਾਂ ਦਾ ਆਪਸ 'ਚ ਕੋਈ ਮਿਸਅੰਡਰਸਟੈਂਡਿੰਗ ਹੋ ਗਈ, ਅਤੇ ਮੈਂ ਉਹ ਮਿਸਅੰਡਰਸਟੈਂਡਿੰਗ ਨੂੰ ਕਲੀਅਰ ਕਰਾਉਣ ਦੀ ਬਜਾਏ ਉਹਨਾਂ ਦੀ ਮਿਸਅੰਡਰਸਟੈਂਡਿੰਗ ਹੋਰ ਵਧਾਤੀ, ਅਤੇ ਫਿਰ ਮੈਂ ਉਹ ਬਹੁਤ ਲੜਾਏ। ਮੈਂ ਫਿਰ ਮੈਨੂੰ ਉਹਨੇ ਆ ਕੇ ਪੁੱਛਿਆ, ਕਹਿੰਦਾ ਯਾਰ ਤੂੰ ਸੈਟਅਪ ਕਰਾਉਣ ਗਿਆ ਸੀ ਅਤੇ ਤੂੰ ਤਾਂ ਹੋਰ ਪੰਗਾ ਪਾਤਾ। ਮੈਂ ਕਿਹਾ ਤੁਸੀਂ, ਜੇ ਮੈਂ ਤੁਹਾਡਾ ਪੰਗਾ ਨਾ ਪਾਉਂਦਾ ਤੁਸੀਂ ਇਕੱਲੇ ਕਿਤੇ ਮਿਲਦੇ ਨਾ, ਹੁਣ ਤੁਸੀਂ ਮਿਲਿਓ, ਤੁਹਾਡਾ ਆਪ ਹੀ ਹਿਸਾਬ ਕਿਤਾਬ ਕਲੀਅਰ ਹੋ ਗਿਆ। ਮੈਂ ਮੇਰੇ 'ਤੇ ਕੀ ਆ, ਮੈਂ ਤੁਸੀਂ ਆਪਸ ਤੁਹਾਡੀ ਇੰਨੀ ਅੰਡਰਸਟੈਂਡਿੰਗ ਆ, ਮੈਂ ਉਹ ਥੋੜ੍ਹੀ ਕਲੀਅਰ ਕਰਾਉਣੀ ਆ, ਅਤੇ ਉਹ ਮੇਰਾ ਇੱਕ ਮੂਮੈਂਟ ਬਹੁਤ ਵਧੀਆ ਲੱਗਿਆ ਮੈਨੂੰ, ਅਤੇ ਅੱਜ ਵੀ ਉਹ ਭਾਬੀ ਜਦੋਂ ਮੈਨੂੰ ਕੈਨੇਡਾ ਤੋਂ ਕਾਲ ਕਰਦੀ ਆ ਅਤੇ ਆਹ ਗੱਲ ਜ਼ਰੂਰ ਕਹਿਣੀ ਆ ਵੀ ਅਸੀਂ ਫਿਰ ਲੜੇ ਅੱਜ, ਤੁਹਾਨੂੰ ਦੱਸ ਦਿਆਂ ਉਹਨਾਂ ਦੇ ਉੱਥੇ ਕੈਨੇਡਾ ਲੜਾਈ ਹੁੰਦੀ ਆ, ਇੱਥੇ ਜ਼ਰੂਰ ਦੱਸ ਦੇ ਵੀ ਅਸੀਂ ਫਿਰ ਲੜੇ। ਮੈਂ ਕਿਹਾ ਫਿਰ ਪਿਆਰ ਪਿਓਰ ਵਧਾਇਆ, ਅਤੇ ਉਹ ਇੱਦਾਂ ਦਾ ਸਿਸਟਮ, ਇਹ ਚੀਜ਼ਾਂ ਕੁਛ ਕਿਆ ਯਾਦ, ਮੈਂ ਆਪਣੀ ਫੈਮਿਲੀ ਨਾਲ ਵੀ ਸ਼ੇਅਰ ਕਰਦਾ ਹੁੰਦਾ ਵੀ ਇੱਦਾਂ ਦੇ ਛੋਟੇ ਛੋਟੇ ਕਿੱਸੇ, ਅਤੇ ਉਹ ਬੰਦੇ ਦੇ ਨਾਲ ਸਾਰੀ ਜ਼ਿੰਦਗੀ ਜੁੜੇ ਰਹਿੰਦੇ ਨੇ, ਅਤੇ ਇੱਦਾਂ ਦੀ ਮੂਮੈਂਟ ਬਹੁਤ ਜ਼ਿਆਦਾ ਮੇਰੇ ਲਈ, ਮੈਂ ਭੁੱਲ ਨਹੀਂ ਸਕਦਾ ਕਿ ਇਹ ਸੀ। ਬਹੁਤ ਵਧੀਆ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਲਵ ਲਵ ਮਤਲਬ ਲਵ ਜਿਹੜੇ ਕਪਲ ਹੁੰਦੇ ਆ ਉਹਨਾਂ ਨੂੰ ਵੀ ਮਿਲਾਉਂਦੇ ਰਹਿੰਦੇ ਹੋ? ਮਿਲਾਉਂਦੇ ਨਹੀਂ, ਉਹ ਸਾਡਾ ਕਾਲਜ ਕਾਲਜ ਮੈਂ ਕੋਈ, ਉਹ ਸਾਡੇ ਕਾਲਜ ਲਾਈਫ ਦਾ, ਅਸੀਂ ਇਕੱਠੇ ਕਲਾਸਮੇਟ ਸੀਗੇ ਅਤੇ ਉਦੋਂ ਤੁਹਾਨੂੰ ਪਤਾ ਸਿਸਟਮ ਚੱਲਦੇ। ਜੀ ਜੀ ਜੀ, ਹਾਂਜੀ। ਵਿਕਾਸ ਜੀ, ਤੁਸੀਂ ਸਪੈਸ਼ਲੀ ਟਾਈਮ ਕੱਢਿਆ ਆਪਣਾ, ਤੁਸੀਂ ਪ੍ਰੋਫੈਸ਼ਨ ਦਾ ਵੀ ਦੱਸਿਆ ਔਰ ਆਪਣੀ ਨਿੱਜੀ ਜ਼ਿੰਦਗੀ ਦੇ ਵੀ ਕਿੱਸੇ ਸ਼ੇਅਰ ਕੀਤੇ। ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਡੇ ਪ੍ਰੋਗਰਾਮ 'ਚ ਆਉਣ ਲਈ। ਥੈਂਕ ਯੂ ਜੀ, ਥੈਂਕ ਯੂ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਥੈਂਕਸ, ਤੁਸੀਂ ਇਸ ਨਚਾਈਜ਼ ਨੂੰ ਇੱਥੇ ਸੱਦਿਆ ਅਤੇ ਮੈਨੂੰ ਬਹੁਤ ਖੁਸ਼ੀ ਹੋਈ ਤੁਹਾਡੀ ਦੇਸੀ ਚੈਨਲ ਦੀ ਸਾਰੀ ਟੀਮ ਨਾਲ ਮਿਲ ਕੇ, ਅਤੇ ਥੈਂਕਸ ਸੱਚੇ ਪਾਤਸ਼ਾਹ ਇਸ ਚੈਨਲ ਨੂੰ ਬਹੁਤ ਬੁਲੰਦੀਆਂ 'ਤੇ ਲੈ ਕੇ ਜਾਉਂਦੇ ਰਹੋ। ਓਕੇ ਦੋਸਤੋ, ਇਹ ਸੀ ਛੋਟੀ ਜਿਹੀ ਮੁਲਾਕਾਤ ਵਿਕਾਸ ਸੇਠੀ ਨਾਲ, ਅਗਲੀ ਵਾਰ ਫਿਰ ਮਿਲਾਂਗੇ ਦਿੱਲੀ ਅਗਲੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।